प्रोफेसर सिद्धू जी ट्रैक्टर तो यूट्यूब चैनल तो बड़ा दोस्तों की ख्वाहिश सी जी के अपना न्यू पाकिस्तानी और इंडियन ट्रैक्टर कंपेरिजन करो एक शॉर्ट वीडियो है समझ लो है तो यदा रिस्पोंस आप चेक करा और उस तो बाद देखा फिर कि अगली वीडियो बनानी है या यही काफ़ी है जी। ट्रैक्टर दो ने जी अपने पास न्यू हॉलैंड अलगाजी ट्रैक्टर पाकिस्तानी 65 हॉर्स पावर न्यू हॉलैंड 36 इंडियन ट्रैक्टर 52 और 55 HP कैटागरी 55 हॉर्स पावर गिन लें आप चंद एक चीज़ा जो मेन मेन जरूरत दी आप कंपेरिजन करते गाजी 65 HP 3 सिलेंडर जबकि न्यू हॉलैंड 36 जो भी 3 सिलेंडर है 8 फारवर्ड 2 रिवर्स न्यू हॉलैंड 36 के भी 8 फारवर्ड 2 रिवर्स 2931 सीसी इंजन गाजी का और 2931 सीसी इंजन ही न्यू हॉलैंड का जो कि 2300 RPM दे रहा है। न्यू हॉलैंड 36 के डिस्क ब्रेक मिल रही है जबकि गाजी के हले भी लैदर ब्रेक मिल रही है डिस्क ब्रेक के भी अवेल से बट वो कामयाब ना हो सकिया टूपा खुल जाएगियां वगैरह वगैरह वो अदर रीजन वो भी कभी शेयर करांगे। इस तो अलावा गाजी की लिफ्ट कपैसिटी 1800 kg जबकि 36 की लिफ्ट कपैसिटी आप मिलेगी 2000 kg। डीजल पंप की गल करिए तो आप न्यू हॉलैंड अलगाजी के डेल्फी का डीजल पंप मिल जाता जबकि न्यू हॉलैंड 36 के बॉश कंपनी का डीजल पंप मिल जाता। न्यू हॉलैंड 36 के अंदर आप साइड शिफ्टर गेयर मिलते हैं 8 फारवर्ड के 2 रिवर्स जबकि न्यू हॉलैंड गाजी के उ जिहड़ा कि 60-70 साल पहले गेयर आ रहा था उही सेंटर च पैरों के गेयर आप मिल रहा है ओल्ड तरीके से। कीमत की दोवां की गल कर लईए तो अक्सर इंडियन कहते हैं कि पाकिस्तानी ट्रैक्टर बहुत महंगे है अज ये भी चीज़ आप वाजिया करते हैं पाकिस्तानियों के इंडियन। इस तो अलावा मैं तुम्हें दस देना कि दोनों ट्रैक्टर के बो स्टोक सब कुछ सेम है PTO गेयर 540 दे रहा 540 दे रहा है ठीक है जी। इस तो अलावा RPM जिन्हें RPM से वह PTO चक्कर पूरे कर रहा उन्हें तो यह कर रहा हर चीज़ दोनों की सेम 14 का टायर साइज उन्होंने आ रहा है गाजी जबकि न्यू हॉलैंड 14 का 16 का भी आप डाल सकते हैं बर्दाश्त करता जबकि न्यू हॉलैंड सिर्फ 14 का करता है 16 का यदि न्यू अलगाजी जो बस की गल नहीं है कि 16 का टायर चला सके। अच्छा इस तो अलावा जनाब अली फ्रंट टायर दोनों सेम ने जबकि न्यू हॉलैंड 36 का थोड़ा टायर चौड़ा है 750-16 जिना टायर चौड़ा है 16-28 का टायर है यदा 16-12-28 का। ट्रैक्टर की कीमत की मैं गल कर लगा सगा कीमत हैगी है जी न्यू हॉलैंड 36 की 7,10,000 रुपया जो मेरे को शो हुई है जबकि पाकिस्तानी ट्रैक्टर की कीमत हैगी गाजी 65 हॉर्स पावर ट्रैक्टर की 12.5 लाख रुपया यदा मतलब यह होया भी 7,10,000 का इंडियन ट्रैक्टर होया 12.5 लाख का पाकिस्तानी होया बड़ा फर्क पै गया इतने इतने HP का भी फर्क पै गया। लेकिन हम चीज जी असल चीज जी मुद्दा जो आप आनी हूँ मैं तेना फ्रेंकली गल कर फिगर वाली गल् इन दोवों देम मोटिया मोटिया जो तुम दस दतिया मैं यह 65 हॉर्स पावर तुम्हें मिल रहा 12.5 लाख च यह 55 हॉर्स पावर आप मिल रहा 7,10,000 च इंडियन कहें ट्रैक्टर महंगे ने पाकिस्तानी कहें ट्रैक्टर चंगे आई बहस है। अच्छा हूँ मैं तुम दसा प्राइस कंपेरिजन आप कि करना इंडियन 7,10,000 रुपए अगर आप पाकिस्तानी पैसों के कन्वर्ट करिए क्योंकि आप पैसे हमेशा डॉलर रेट ने कंपेयर करने हैं मुल्क के रेट ना कंपेयर नहीं करने होंगे प्राइस अप डाउन जीडिया भी डॉलर रेट ना ही होंगे। सो इस करके अगर इंडियन 7,10,000 मैं पाकिस्तान के पैसों के कंपेयर करा तो पैसे बनते हैं 15.5 लाख रुपया यदा मतलब यह होया भी न्यू हॉलैंड 36-55 हॉर्स पावर जो आप अगर पाकिस्तान आप खरीदिए तो आप मिलेगा 15 लाख रुपए के और आप गाजी दे रहा है 12.5 लाख के और 65 हॉर्स पावर हूँ इतने दो तीन चीज़ा जो अलग अलग ने जो समझ तो गल पा रहे मैं तो वह भी अब शेयर करना खसूस ने पाकिस्तानियों वास्ते आ नंबर वन यह है कि 65 हॉर्स पावर है 14 के टायर चा समझो गल बार है कि 16 का क्यों नहीं गेड़ सकता यह 55 हॉर्स पावर आ सीसिया दोनों दी सेम है यह भी 2831 है वह भी 2831 है बोर स्टोक दोनों का सेम आ PTO सेम आ लेकिन ये हम पहले तो यह साबित हो गया कि इंडियन ट्रैक्टर महंगे ने बनिस्बत पाकिस्तानी हूँ ये मैं कहना कि इंडियन ट्रैक्टर अगर मैं 15 लाख के 36 मिले तो मैं बेहतर आ 12.5 लाख वाले नालों वो कितना जी हूँ वारंटी सुनो 6000 घंटा 6 साल ये 36 की वारंटी है
ਤੇ 1200 ਘੰਟਾ 1200 14 ਮਹੀਨੇ ਜਾਂ 1200 ਘੰਟਾ ਇਹ ਹੈਗੀ ਹੈ ਯਾਰ ਗਾਜ਼ੀ ਇਹ ਬੜਾ ਫਰਕ ਆ ਹਰ ਚੀਜ਼ 'ਚ ਬਹੁਤ ਫਰਕ ਆ ਇੱਕ ਟਰੈਕਟਰ ਪਾਕਿਸਤਾਨੀ ਪੈਸਿਆਂ ਦੇ ਹਿਸਾਬ ਨਾਲ 3-4 ਲੱਖ ਵੱਧ ਲੈ ਲਿਆ ਲੇਕਿਨ ਟੌਪ ਦਾ ਬੋਸ਼ ਕੰਪਨੀ ਦਾ ਡੀਜ਼ਲ ਪੰਪ ਲਾ ਰਿਹਾ ਗਰੰਟੀ ਦੇਖੋ ਕਿੰਨੀ ਲੰਮੀ ਦੇ ਰਿਹਾ 6000 ਘੰਟਾ ਔਰ 6 ਸਾਲ ਇੱਧਰ ਇੱਕ ਟਰੈਕਟਰ ਆ ਉਹ 2.5 ਲੱਖ ਰੁਪਏ ਕੰਮ ਲੈ ਰਿਹਾ ਉਹਨਾਂ ਨਾਲੋਂ ਲੇਕਿਨ ਉਹ ਨਾ ਤਾਂ ਸਾਈਡ ਸ਼ਿਫਟਰ ਦੇ ਰਿਹਾ ਨਾ ਹੀ ਆਪਣਾ ਉਹ ਵਾਰੰਟੀ ਲੰਮੀ ਦੇ ਰਿਹਾ ਔਰ ਨਾ ਹੀ ਉਹ ਟਾਇਰ ਵੱਡੇ ਕਰਨ ਦਾ ਆਪਸ਼ਨ ਦੇ ਰਿਹਾ ਔਰ ਇਸ ਤੋਂ ਇਲਾਵਾ ਮੁਕੰਮਲ ਉਹਨੂੰ ਕਿਸੇ ਵੀ ਸਾਲ ਦੇ ਅੰਦਰ ਕੋਈ ਤਬਦੀਲੀ ਨਹੀਂ ਕੀਤੀ ਜਾਂਦੀ ਇੱਕ ਸੁੱਚ ਤੱਕ ਦੀ ਵੀ ਤਬਦੀਲੀ ਨਹੀਂ ਕੀਤੀ ਜਾਂਦੀ ਨਿਊ ਅਲਗਾਜ਼ੀ ਦੇ ਵਿੱਚ ਇੱਥੋਂ ਇਹ ਸਾਬਤ ਹੋਇਆ ਕਿ ਅਗਰ ਮੈਨੂੰ ਟਰੈਕਟਰ ਮੈਂ ਟਰੈਕਟਰ ਲੈਣਾ ਤਾਂ ਮੈਂ ਨਿਊ ਹਲੈਂਡ 36 ਦੀ ਲਊਂਗਾ ਬਨਿਸਬਤ ਅਲਗਾਜ਼ੀ ਦੀ ਨਿਊ ਹਲੈਂਡ ਅਲਗਾਜ਼ੀ ਦੇ ਹਰ ਚੀਜ਼ 'ਚ ਗਾਜ਼ੀ ਨਾਲੋਂ ਬਿਹਤਰ ਹੈ 36 2.5 ਲੱਖ ਦੇ ਵਿੱਚ ਤੁਹਾਨੂੰ ਕੁਆਲਿਟੀ ਬਹੁਤ ਆਲਾ ਮਿਲਦੀ ਹੈ ਕਦੀ ਤੁਸੀਂ ਨਿਊ ਹਲੈਂਡ 36 ਦੀ ਜਨਾਬ ਟਰਾਲੇ ਦੇ ਉੱਪਰ ਟੁੱਕ ਟੁੱਟੀ ਨਹੀਂ ਵੇਖੋਗੇ ਜਦਕਿ ਗਾਜ਼ੀ ਆਏ ਦਿਨ ਤੁਹਾਨੂੰ ਜਨਾਬ ਵਾਲੀ ਰੋਡਾਂ ਦੇ ਉੱਪਰ ਪਿਆ ਨਜ਼ਰ ਆਏਗਾ ਇਹਨਾਂ ਦੇ ਸਾਰੇ ਟਰੈਕਟਰ ਇਹੀ ਕੁਛ ਕਰਦੇ ਨੇ ਫਿਰ ਬ੍ਰੇਕ ਦੇ ਮਾਮਲੇ ਦੇ ਵਿੱਚ ਟਰਾਲੇ ਦੇ ਉੱਪਰ ਬ੍ਰੇਕਾਂ ਚੰਦ ਦਿਨ ਲਾਉਂਗੇ ਗਾਜ਼ੀ ਜੇ ਤੁਹਾਨੂੰ ਲੈਦਰ ਬਦਲਣੇ ਪੈਣਗੇ ਜਾਂ ਕਦੀ ਪਰੇ ਟੁੱਟ ਜਾਣਗੇ ਜਦਕਿ 36 ਦੇ ਵਿੱਚ ਤੁਹਾਨੂੰ ਡਿਸਕ ਬ੍ਰੇਕ ਮਿਲਦੀ ਹੈ ਟੌਪ ਦੀ ਜਿਹੜੀ ਮੇਨਟੇਨੈਂਸ ਜ਼ੀਰੋ ਹੈ ਠੀਕ ਹੈ ਜੀ ਆਪਣੀ ਇੱਕ ਮੁੱਦਤ ਤੱਕ ਤਾਂ ਚੱਲ ਕੇ ਚੀਜ਼ ਨੇ ਪੈਣਾ ਹੀ ਹੁੰਦਾ ਹੈ ਉਸ ਤੋਂ ਪਹਿਲੇ ਨਹੀਂ ਪੈਂਦੀ ਲੌਂਗ ਲਾਈਫ ਇੰਜਨ ਮਿਲਦਾ ਇਹਦੇ ਵਿੱਚ ਜਦਕਿ ਹੋਲੈਂਡ ਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ 4 ਸਾਲ 5 ਸਾਲ ਜਾਂ 6 ਸਾਲ ਮਿਲ ਰਹੇ ਨੇ 36 ਦੇ ਵਿੱਚ ਆਪਾਂ ਨੂੰ ਮਿਲ ਰਹੇ ਨੇ ਲੌਂਗ ਲਾਈਫ ਇੰਜਨ 8 ਸਾਲ 9 ਸਾਲ 10 ਸਾਲ 12 ਸਾਲ 14 ਸਾਲ ਇੱਥੇ ਤੱਕ ਇੰਜਨ ਮਿਲ ਰਿਹਾ 36 ਦੇ ਵਿੱਚ ਦੋਵੇਂ ਟਰੈਕਟਰ ਸੇਮ ਚਲਾਈਏ ਤੇ ਇੰਨੀ ਇੰਨੀ ਲਾਈਫ ਆ ਦੋਵਾਂ ਦੀ ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇੰਡੀਅਨ ਟਰੈਕਟਰ ਨਿਊ ਹੋਲੈਂਡ 36 ਬੈਸਟ ਆ ਅਲਗਾਜ਼ੀ ਦੀ ਨਿਸਬਤ ਸਿਰਫ 2 ਲੱਖ ਦੇ ਫਰਕ ਨਾਲ ਤੁਹਾਨੂੰ ਗਰੰਟੀ ਵੀ ਢੇਰ ਮਿਲ ਰਹੀ ਹੈ ਔਰ ਕੰਮ ਵੀ ਜ਼ਿਆਦਾ ਮਿਲ ਰਿਹਾ ਇੱਕ ਚੀਜ਼ ਫਿਰ ਸਮਝੋ ਗੱਲ ਬਾਹਰ ਇਹ ਸਵਾਲੀਆ ਨਿਸ਼ਾਨ ਆ ਸਾਡੇ ਟਰੈਕਟਰਾਂ ਦੇ ਉੱਪਰ ਪਾਕਿਸਤਾਨੀਆਂ ਦੇ ਇੰਡੀਅਨਸ ਦੇ ਨਹੀਂ ਸਾਡੇ ਪਾਕਿਸਤਾਨੀਆਂ ਦੇ ਇਹ ਗੱਲ ਤੁਸਾਂ ਵੀ ਕਦੀ ਸੋਚੀ ਹੋਏਗੀ ਗਾਜ਼ੀ 65 ਹਾਰਸ ਪਾਵਰ ਮਿਲ ਰਿਹਾ 19 cc ਓਲਡ ਟੈਕਨੋਲੋਜੀ ਦੇ ਵਿੱਚ 65 ਹਾਰਸ ਪਾਵਰ ਕਰਕੇ ਦਿੱਤਾ ਜਾ ਰਿਹਾ ਸਾਨੂੰ ਜਦਕਿ ਹੋਲੈਂਡ ਜਿਹੜਾ 36 ਹੈ 16 ਦਾ ਟਾਇਰ ਵੀ ਚਲਾਈ ਜਾ ਰਿਹਾ ਉਹ ਆਪਾਂ ਨੂੰ 55 hp 'ਚ ਮਿਲ ਰਿਹਾ 52 hp 'ਚ ਮਿਲ ਰਿਹਾ PTO ਗਾਜ਼ੀ ਨਾਲੋਂ ਚੰਗੀ ਚਲਾ ਰਿਹਾ 36 ਔਰ ਤਾਕਤ 'ਚ ਜ਼ਿਆਦਾ ਟਰੈਕਟਰ ਦਾ ਟੋਰਾ ਜ਼ਬਰਦਸਤ ਪੂਰਾ ਨਜ਼ਾਰਾ ਕਰਾਉਂਦਾ ਹੈ ਟਰੈਕਟਰ ਮੈਂ ਵੀਡੀਓ ਨਹੀਂ ਚਲਾ ਸਕਦਾ ਇੱਥੇ ਕਾਪੀਰਾਈਟ ਦਾ ਇਸ਼ੂ ਬਣ ਜਾਂਦਾ ਹੈ ਠੀਕ ਹੈ ਮੈਂ ਇੱਕ ਦੋ ਦੋਸਤਾਂ ਨੂੰ ਕਿਹਾ ਸੀਗਾ ਕਿ ਵੀਡੀਓ ਵਾਸਤੇ ਲੇਕਿਨ ਉਹ ਵੀਡੀਓ ਜਿੰਨੀ ਦੇਰ ਤੱਕ ਘੱਲਣਗੇ ਮੈਂ ਫਿਰ ਵੀਡੀਓ ਬਣਾਤੀ ਮੈਂ ਕਿਹਾ ਚਲੋ ਕੋਈ ਨੈਕਸਟ ਵੀਡੀਓ ਜਦੋਂ ਭੇਜਣਗੇ ਉਦੋਂ ਮੈਂ ਬਣਾ ਲਾਂਗਾ ਅਤੇ ਅਗਰ ਮੈਨੂੰ ਵੀਡੀਓ ਪਹੁੰਚ ਜਾਂਦੀ ਆ ਅਤੇ ਕਾਪੀਰਾਈਟ ਫ੍ਰੀ ਆ ਰਹੀਆਂ ਤਾਂ ਫਿਰ ਮੈਂ ਤੁਹਾਨੂੰ ਜ਼ਰੂਰ ਵੀਡੀਓ ਵੀ ਨਿਊ ਹੋਲੈਂਡ 36 ਦੀਆਂ ਦਿਖਾਉਂਦਾ ਅਦਰਵਾਈਜ਼ ਜਿਹਨਾਂ ਨੇ ਵੀਡੀਓ ਦੇਖੀਆਂ 36 ਕੰਪੇਅਰ ਕਰਕੇ ਵੇਖ ਲਿਓ ਗਾਜ਼ੀ 36 ਦੇ ਅੱਗੇ ਕੱਖ ਵੀ ਨਹੀਂ ਹੈਗਾ ਠੀਕ ਹੈ ਜੀ ਸੋ ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਬੈਸਟ ਜਿਹੜਾ ਆ ਉਹ 36 ਹੈ ਹਰ ਚੀਜ਼ ਦੇ ਵਿੱਚ ਬੋਸ਼ ਕੰਪਨੀ ਦਾ ਡੀਜ਼ਲ ਪੰਪ ਬੜਾ ਮਹਿੰਗਾ ਡੀਜ਼ਲ ਪੰਪ ਆ ਨਾਟ ਡੈਲਫੀ 3rd class ਜਿਹੜਾ ਆਪਣੇ ਗਾਜ਼ੀ ਨੂੰ ਲਗਾ ਕੇ ਦਿੱਤਾ ਜਾ ਰਿਹਾ ਗਾਜ਼ੀ ਬੱਲੇ ਬੱਲੇ ਹੋ ਰਹੀ ਦੋਨਾਂ 'ਚ ਪਾਵਰ ਸਟੀਅਰਿੰਗ ਨੇ ਜੀ ਇਹ ਵੀ ਤੁਹਾਨੂੰ ਦੱਸਦੇ ਜਾਈਏ ਠੀਕ ਹੈ ਗਰਾਊਂਡ ਕਲੀਅਰੈਂਸ ਜਿਹੜੀ ਹੈ ਉਹ ਗਾਜ਼ੀ ਦੀ ਤਕਰੀਬਨ ਸੇਮ ਆ ਬਟ ਨਿਊ ਲੈਂਡ 36 ਦੀ ਜ਼ਿਆਦਾ ਕਿਉਂਕਿ ਉਹ 16 ਦਾ ਟਾਇਰ ਵੀ ਲੈਂਦਾ ਔਰ ਅੱਗਿਓਂ ਵੀ ਟਾਇਰ ਜਿਹੜੇ ਨੇ ਉਹ ਥੋੜ੍ਹੇ ਜਿਹੇ ਇਸ ਤੋਂ ਵੱਡੇ ਲੈ ਰਿਹਾ ਮਾਮੂਲੀ ਫਰਕ ਦੇ ਵਿੱਚ ਲੁੱਕ ਦੀ ਗੱਲ ਕਰੀਏ ਤਾਂ ਗਾਜ਼ੀ ਦੀ ਨਿਸਬਤ ਨਿਊ ਲੈਂਡ 36 ਦੀ ਲੁੱਕ ਕਿਤੇ ਬੈਸਟ ਆ ਠੀਕ ਹੈ ਜੀ ਅਤੇ ਗਾਜ਼ੀ ਨੂੰ ਆਪਾਂ ਜਾਣਦੇ ਹਾਂ ਪਾਕਿਸਤਾਨੀ ਵੀਰ ਅਤੇ 36 ਨੂੰ ਉਹ ਜਾਣਦੇ ਆ ਗਾਜ਼ੀ ਦੀਆਂ ਵੀਡੀਓ ਵੀ ਦੇਖਦੇ ਨੇ ਆਪਾਂ 36 ਦੀਆਂ ਦੇਖਦੇ ਹਾਂ ਮੇਰੀ ਸਮਝ 36 ਬੈਸਟ 36 ਉੱਥੇ ਹਰ ਕੰਮ ਕਰ ਰਿਹਾ ਹੈ ਜੀ ਤੋਂ ਹੈ ਵੀ ਜਦਕਿ ਗਾਜ਼ੀ ਕੋਲੋਂ ਆਪਾਂ ਲਿਮਿਟਡ ਕੰਮ ਲੈ ਰਹੇ ਹਾਂ ਕਿ ਜੀ ਇੰਨਾ ਕੁ ਜ਼ਿਮੀਦਾਰਾ ਹੋਵੇ ਉੱਥੇ ਗਾਜ਼ੀ ਚਲਾਓ ਇੰਨਾ ਕੁ ਰੂਟਾਵੈਟਰ ਪਾਓ ਗਾਜ਼ੀ ਇੱਥੇ ਵੱਧ ਤੋਂ ਵੱਧ 54 ਕੱਟ ਰੂਟਾਵੈਟਰ ਬਾ ਮੁਸ਼ਕਿਲ ਚਲਾ ਰਿਹਾ ਹੋਣਾ ਆਪਣੇ 54 ਕੱਟ ਰੂਟਾਵੈਟਰ ਦਾ ਸਾਈਜ਼ ਆ ਤਕਰੀਬਨ 7-7.5 ਫੁੱਟ ਬਾ ਮੁਸ਼ਕਿਲ ਜਦਕਿ 36 ਜਿਹੜਾ ਹੈ ਉੱਥੇ 9-9 ਫੁੱਟ ਦੇ ਰੂਟਾਵੈਟਰ ਗੇੜ ਰਿਹਾ 10-10 ਫੁੱਟ ਦੇ ਸਾਡਾ 85-10 ਫੁੱਟ ਦਾ ਜਿਹੜਾ ਉਹ ਰੂਟਾਵੈਟਰ ਬਹੁਤ ਔਖਾ ਹੋ ਕੇ ਗੇੜਦਾ 10 ਫੁੱਟ ਰੂਟਾਵੈਟਰ ਬੜਾ ਲੰਬਾ ਰੂਟਾਵੈਟਰ ਵੱਡਾ ਰੂਟਾਵੈਟਰ ਬਣਦਾ ਲਗਭਗ ਇਹ 90 ਕੱਟਰ ਤੋਂ ਪਲੱਸ ਕੱਟਰ ਚਲੇ ਜਾਂਦੇ ਸੋ ਸਾਬਤ ਇਹ ਹੋਇਆ ਕਿ ਸਾਨੂੰ ਤਮਾਮ 3rd class ਗਟੀਆ ਥੱਕਾ ਹੋਇਆ ਮਟੀਰੀਅਲ ਦਾ ਬਣਾ ਬਣਾ ਕੇ ਸਾਡੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਗਾਜ਼ੀ ਦਿੱਤਾ ਜਾ ਰਿਹਾ ਜਦਕਿ ਇੰਡੀਅਨ ਦੇ ਅੰਦਰ ਕੰਪੀਟੀਸ਼ਨ ਹੈਵੀ ਹੋਣ ਦੀ ਵਜ੍ਹਾ ਤੋਂ ਇੱਕ ਟੌਪ ਦਾ ਟਰੈਕਟਰ ਬਣਾ ਕੇ ਦਿੱਤਾ ਜਾ ਰਿਹਾ ਜਿਹਦੀ ਬਿਲਕੁਲ ਮੇਨਟੇਨੈਂਸ ਵਾਰੰਟੀ ਔਰ ਬੈਸਟ ਤਰੀਕੇ ਦਾ ਬਣਾ ਕੇ ਦਿੱਤਾ ਜਾ ਰਿਹਾ ਮੇਰੀ ਪਸੰਦ ਨਿਊ ਹੋਲੈਂਡ 36 ਆ ਅੱਜ ਦੀ ਜਿਹੜਾ ਕਿ ਹਰ ਚੀਜ਼ 'ਚ ਬੈਸਟ ਹੈ ਇਹਦੇ ਨਾਲੋਂ ਅਲਗਾਜ਼ੀ ਨਾਲ ਸੋ ਇਸ ਕਰਕੇ
नैक्सट वीडियो इंशाला आप बनावे तो वह किसी होर ट्रैक्टर अपने ट्रैक्टर कंपेयर करा देखा कि अपने वो ट्रैक्टर नालों बेस्ट आ या माड़ा है। चाहिए तो यह कि फीएट 480 मैं कंपेयर करता छेती चीज ने, लेकिन मैं फिर 14 के टायरों दो कंपेयर किए ने, ठीक है जी। तो इस करके फिर मैं जी दोस्तों ने कहना नहीं जी तुम अलगाजी कंपेयर करो, क्योंकि जो छत्ती चीज के अंदर इंजन है वो अलगाजी के अंदर उ बोस्टोक दोनों का सेम 480 का जोड़ा वो बोस्टोक वो घट है। थैंक्स फॉर वॉचिंग।